अस्सलाम वालेकुम भैनों ते भ्राओ, अल्लाह तआला दे फज़ल करम नाल मैं बिल्कुल ठीक ठाक हाँ। तो उम्मीद करनी है तुसी भी ठीक ठाक होगे। मेरी दुआ है कि जेड़े कोई भैन भरा किसी भी मर्ज उपरा ने अल्लाह तआला उन्होंने शफा अता फरमाए, ते जेड़े कोई भैन भरा परेशान ने अल्लाह तआला उन्होंने परेशानियां हल करे। सदा हंसते रहो, वसदे रहो, शाद रहो, ते आबाद रहो। आमीन सुम आमीन। ते अज असीं बनाने लगे हाँ भिंडी गोश्त। अज मैं तुहानूं दस्सांगी भिंडी गोश्त बनाने दा इक ऐसा तरीका जरा बनावेगा उंगलियां चटदा रहेगा। तुसी कहते हो गया कुड़ी चंगी हर गल ते उंगलियां चटदा रहेगा, भाई असी हांडी इस तरीके नाल बनाई दी है, उंगलियां चटनियां पैंदियां ने। इस वास्ते मैं तुहानूं हर गल ते हर गल लाजमी करनी आ, ते आमना पढ़ रही है, मजे उंदी नाल हैल्प कर रही है, कोई तस्वीरां वगैरह बनवानियां है। असी भी करदे हुंदे सी निक्के हुंदे आ बड़े काम, हुण सगो निक्के हुंदे शौकिया करदे सी, हुण मजबूरी पर करने पेंदे ने, आइडिया मुश्किल मुश्किल डायग्रामा बनानियां पेंदियां ने। आ तू कल मेरी पेंसिल ली सी ना, मैं हुण भिंडी साफ कर रही हां, इहनूं धोता सी ते मम्मा कहिंदी सर इहनूं जल्दी जल्दी साफ करो, नाल मैं बनानी आ। ते भिंडी च भाई प्याज वी इन्ने बड़े पै जांदे ने, मैं कहिंदी मैं नाल प्याज वगैरा बनानी आ, ते मेरी धी तू जल्दी जल्दी भिंडी साफ कर, फिर उस तो बाद आपां दोवें रल के भिंडी बना लैणी। मैं कहा ठीक है जी। ते हुण गोश्त वी मम्मा कहिंदी सी लै के आना, ते आपां सब्जी बना लईए, फिर मैं गोश्त वी लै के आऊंगी, जो नहीं तैनूं भाई आ गए ते फिर भाई लै आ। अगे हुंदा सी हिफज नहीं करदे सी भाई, ते हर टाइम घर हुंदे सी, जिहड़ा कम हुंदा सी कह देईदा सी, ते हुण माशाल्लाह हिफज करदे ने। कोई गल नहीं, खैर आ बस कोई नहीं, अल्लाह इहनां नूं रखो। इसका 200 रुपया लगना है, तो आप मेरे से मेकअप करा सकती हैं। देख लो अब। अम्मा एक मिनट, मैडम आपका मेकअप थोड़ा सा रह गया, तो आप आशा बेटे इतना टाइम है। ये बाजी अब 200 रुपया दे दे, आप भिंडी पता कितनी महंगी है। मुझे खुद करना था, मैं अपने खुद कर लूंगी। हाँ चलाओ, मुंह ना चलाओ, जल्दी करो। जिन्नी भिंडी है मेनू साफ कर दिया कर दिया, मैं सदियां लग जानियां। ਆਪਾਂ ਹੀ ਖਾਣੇ ਬਹੁਤ, ਮੱਲੇ ਨੇ ਤਾਂ ਨਹੀਂ ਖਾਣੇ ਵੀ ਜਿਹੜਾ ਜਿੱਦ ਜ਼ਿਆਦਾ। ਇੱਕ ਭਿੰਡੀ, ਇੱਕ ਕਰੇਲੇ, ਤੇ ਤੀਜੇ ਨੰਬਰ ਤੇ ਕੜੀ, ਆ ਤਿੰਨ ਸਾਲਨ ਬਣਾਣਾ ਨਾ, ਬਸ ਬੰਦਾ ਕੀ ਕਰੇ। ਆ ਜਿਹੜਾ ਬੰਦਾ ਬਣਾਵੇ ਉਹ ਕਿਸੇ ਦੇ ਘਰ ਨਾ ਦੇਵੇ ਆ ਸਾਲਨ, ਬੜੀ ਮਿਹਨਤ ਲੱਗਦੀ ਨਾ ਸਾਲਨ। ਚਲੋ ਜੀ, ਮਾਸ਼ਾਅੱਲਾ ਭਿੰਡੀ ਸਾਡੀ ਤਿਆਰ ਹੋ ਗਈ ਹੈ, ਅਸੀਂ ਭਿੰਡੀ ਕੱਟ ਕੁੱਟ ਲਈਏ, ਤੇ ਬਾਕੀ ਸਮਾਨ ਹੁਣ ਮੰਮਾ ਬਣਾ ਰਹੀ ਹੈ, ਤੇ ਮੈਂ ਕਿਹਾ ਜਲਦੀ ਜਲਦੀ ਨਾਲ ਭਿੰਡੀ ਫਰਾਈ ਕਰ ਲੈਂਦੇ ਹਾਂ, ਕਿਉਂਕਿ ਭਿੰਡੀ ਦਾ ਸਾਲ ਬਣਾਉਣ 'ਚ ਮੇਨ ਕੰਮ ਹੁੰਦਾ ਭਿੰਡੀ ਫਰਾਈ ਕਰਨਾ, ਤੇ ਉਹਦੇ 'ਤੇ ਦੇਰ ਬਹੁਤ ਲੱਗਦੀ ਹੈ, ਇਸ ਲਈ ਮੈਂ ਕਹਿੰਦੀ ਚਲੋ ਬੇਟਾ ਤੂੰ ਨਾਲ ਨਾਲ ਜਲਦੀ ਜਲਦੀ ਭਿੰਡੀ ਫਰਾਈ ਕਰ ਲਾ। ਬਿਸਮਿਲਲਾਹਿਰਰਹਮਾਨਿਰਰਹੀਮ। ਭਿੰਡੀ ਨੂੰ ਹੁਣ ਅੱਛੇ ਤਰੀਕੇ ਨਾਲ ਫਰਾਈ ਕਰ ਲੈਣੇ, ਓਇਲ ਨੂੰ ਫੁੱਲ ਗਰਮ ਕਰਕੇ ਫਿਰ ਵਿੱਚ ਭਿੰਡੀ ਪਾਣੀ ਹੈ। ਮੈਂ ਕਿਹਾ ਨਾਲ ਨਾਲ ਹੁਣ ਸਬਕ ਵੀ ਯਾਦ ਕਰ ਲਵਾਂ, ਕਿਉਂਕਿ ਇੰਨਾ ਜ਼ਿਆਦਾ ਹੁਣ ਸਕੂਲੋਂ ਸਬਕ ਮਿਲਦਾ, ਤੇ ਭਿੰਡੀ ਫਰਾਈ ਹੋਣ ਜੇ ਤੱਕ ਘੰਟਾ ਲੱਗ ਜਾਂਦਾ, ਤੇ ਘੰਟਾ ਇੰਝ ਹੀ ਬੈਠੀ ਰਵਾਂਗੀ। ਇਸ ਵਾਸਤੇ ਮੈਂ ਬੁੱਕ ਲਿਆਈ ਤੇ ਮੈਂ ਹੁਣ ਨਾਲ ਨਾਲ ਪੜ੍ਹਨ ਲੱਗੀ ਹਾਂ। ਦੂਜੇ ਸਕੂਲਾਂ 'ਚ, ਪ੍ਰਾਈਵੇਟ ਸਕੂਲਾਂ 'ਚ ਮੈਂ ਸੁਣਿਆ ਸਿਲੇਬਸ ਪੂਰਾ ਵੀ ਹੋ ਗਿਆ, ਤੇ ਸਾਡੇ ਸਕੂਲ 'ਚ ਹਲੇ ਦੂਜਾ ਚੈਪਟਰ ਕੱਲ੍ਹ ਖੁਲਾਇਆ। ਦੂਸਰੀ ਵੇਵ ਕਿੱਧਰ ਸਮਝਦੀ, ਸਮਝ ਪਤਾ ਹੁੰਦੀ ਆ। ਸਾਰੀਆਂ ਕੁੜੀਆਂ ਕਹਿੰਦੀਆਂ ਨੇ ਅਸੀਂ ਔਰ ਪ੍ਰਾਈਵੇਟ ਸਕੂਲ ਪੜ੍ਹਨਾ, ਤੇ ਸਰਕਾਰੀ ਸਕੂਲ ਦੀਆਂ ਕੋਈ 20-30 ਕੁੜੀਆਂ ਹੀ ਰਹਿ ਗਈਆਂ ਨੇ,
ਜਿਹੜੀਆਂ ਹੁਣ ਪ੍ਰਾਈਵੇਟ ਸਕੂਲ ਜਾਂਦੀਆਂ ਨੇ ਉਹਨਾਂ ਨੂੰ ਧਮਕੀ ਮਿਲੀ ਵੀ ਤੁਹਾਡਾ ਦਾਖਲਾ ਨਹੀਂ ਭੇਜਣਾ ਸੀ, ਤੇ ਉਹ ਜਿਹੜੀਆਂ ਟਿਊਸ਼ਨ ਜਾਂਦੀਆਂ ਨੇ ਉਹ ਕਹਿੰਦੀਆਂ ਸਾਡੇ ਸਰ ਨੇ ਕਿਹਾ ਵੀ ਆਪ ਲੋਕਾਂ ਦਾ ਦਾਖਲਾ ਜਿਸ ਸਕੂਲ ਮੈਂ ਆਪਕਾ 9th ਕਾ ਗਿਆ ਉਸੀ ਸਕੂਲ ਸੇ ਜਾਏਗਾ, ਆਪ ਲੋਗੋਂ ਨੇ ਆਣਾ ਪ੍ਰਾਈਵੇਟ ਸਕੂਲ ਤੇ ਆਏ। ਮੈਂ ਕਿਹਾ ਸਰ ਵੀ ਵਾਵਾ ਨੇ, ਅੱਜ ਇੰਨੀਆਂ ਕੁੜੀਆਂ ਦੀਆਂ ਮਾਵਾਂ ਆਈਆਂ ਸੀ ਵੀ ਅਸੀਂ ਕੁੜੀਆਂ ਨੂੰ ਪ੍ਰਾਈਵੇਟ ਸਕੂਲ ਲਵਾਉਣੇ ਜਿਹੜੇ ਪੁੱਜਦੇ ਨੇ, ਤੇ ਸਾਡੇ ਰੰਗਿਆਂ ਤੇ ਫਿਰ ਸਰਕਾਰੀ ਪੜ੍ਹਨਾ ਹੈ। दूसरी वेव की तरह साउंड वेव भी वाइब्रेटिंग साउंड से पैदा होती है साउंड की वाइब्रेशन की वजह से इनके। चलो जी माशाल्लाह भिंडी फ्राई हो गई है, देखो बहुत देर लगी भिंडी फ्राई होने ते आखिरकार भिंडी फ्राई हो गई। ते पापा जी कह रहे थे पुत्र आज भी कल आला टाइम हो जाने, काफी देर हो जानी, लेकिन हुण असीं हंडिया बनाना शुरू करने। मम्मा जी गोश्त हो रही है, मम्मा जी मैनूं कहिंदे नाल नाल पुत्र तू जल्दी जल्दी तड़का भुन, क्योंकि हांडी मैं बनानी हुंदी है ते रोटियां मम्मा ने बनानियां हुंदियां, इस वास्ते रोटियां थोड़ियां मेरे को मोटियां मोटियां बन जांदियां इस वास्ते। चलो जी बिस्मिल्लाहिर्रहमानिर्रहीम। चलो जी प्याज भुज गया, हुण मैं विच पावांगी टमाटर मिर्च नमक हर चीज। ऐ वेखो बिस्मिल्लाहिर्रहमानिर्रहीम। ਤੇ ਚਲੋ ਜੀ ਅੱਲਾ ਅੱਲਾ ਕਰਕੇ ਸਾਡਾ ਗੋਸ਼ਤ ਵੀ ਆ ਹੀ ਗਿਆ, ਪੂਰਾ ਪਿੰਡ ਫਿਰ ਕੇ ਫਿਰ ਆ ਪੋਰਾ ਸਾਨੂੰ ਗੋਸ਼ਤ ਲੱਭਾ ਹੈ। ਜਿਹੜੀ ਚੀਜ਼ ਜਿੰਨੀ ਮਹਿੰਗੀ ਹੁੰਦੀ ਨਾ, ਦੁਨੀਆ ਇੰਜ ਕਰਕੇ ਟੁੱਟ ਕੇ ਪੈਂਦੀ ਉਸੇ ਚੀਜ਼ ਤੇ। ਦੋ ਦਿਨ ਸਬਰ ਕਰ ਲਵੇ ਨਾ ਤੇ ਇੰਜ ਚੁਟਕੀਆਂ ਦੇ ਵਿੱਚ ਚੀਜ਼ ਇੱਥੋਂ ਇੱਥੇ ਆ ਜਾਏਗੀ, ਪਰ ਨਾ ਸਬਰ ਤਾਂ ਕਿਸੇ ਦੇ ਵਿੱਚ ਹੈਗਾ ਹੀ ਨਹੀਂ ਨਾ, ਐਵੇਂ ਕਵਾਂ ਮਿਰਚ ਨਹੀਂ ਹੈਗਾ। ਤੇ ਆ ਇੰਨੇ ਮੁਸ਼ਕਲਾਂ ਨਾਲ ਭਾਈ ਆਉਂਦੇ ਗਏ, ਇਹਨਾਂ ਨੂੰ ਪੈਸੇ ਦੇ ਕੇ ਭੇਜਿਆ, ਮੰਮਾ ਦੋ ਤਿੰਨ ਦੁਕਾਨਾਂ ਤੇ ਗਈ ਤੇ ਪਰ ਗੋਸ਼ਤ ਨਹੀਂ ਲੱਭਾ। ਫਿਰ ਜ਼ੈਨ ਸਾਨੂੰ ਕੋਈ ਨਵੀਂ ਦੁਕਾਨ ਦਾ ਪਤਾ ਸੀ ਉੱਥੇ ਗੋਸ਼ਤ, ਤੇ ਉੱਥੋਂ ਫਿਰ ਆ ਪੂਰਾ ਸਾਨੂੰ ਗੋਸ਼ਤ ਲੱਭਾ ਹੈ। ਤੇ ਅੱਜ ਤਾਂ ਮੈਨੂੰ ਲੱਗਦਾ ਗੋਸ਼ਤ ਵਾਲੇ ਦੀਆਂ ਮੋਜਾਂ ਲੱਗੀਆਂ ਹੋਣੀਆਂ, ਕਿਸੇ ਰੇਹੜੀ ਤੇ ਪੂਰਾ ਗੋਸ਼ਤ ਨਹੀਂ ਹੈਗਾ ਸੀ ਤੇ ਅਸੀਂ ਲੱਭ ਵੀ ਲਿਆ। ਹਾਂ ਚਲੋ ਠੀਕ ਹੈ, ਦੇਖ ਲਾ ਇਹ ਵੇਖੋ ਇਸ ਤਰ੍ਹਾਂ ਗੋਸ਼ਤ ਨੂੰ ਅੱਛੇ ਤਰੀਕੇ ਨਾਲ ਪਹਿਲੇ ਵਾਸ਼ ਕਰਨਾ, ਫਿਰ ਇਹਨਾਂ ਦੀਆਂ ਇਸ ਤਰ੍ਹਾਂ ਛੋਟੀਆਂ ਛੋਟੀਆਂ ਬੋਟੀਆਂ ਕਰ ਲੈਣੀਆਂ ਨੇ, ਤੇ ਫਿਰ ਇਹਨੂੰ ਪਕਾਉਣਾ। ਤੇ ਵੇਖਿਆ ਜੀ ਕਿੰਨਾ ਮਜ਼ੇਦਾਰ ਲੱਗਦਾ ਸੀ ਨਾ, ਗੋਲ ਬੋਟੀਆਂ ਵਾਲਾ ਗੋਸ਼ਤ ਕਹਿ ਕੇ ਘੱਲਿਆ ਸੀ, ਪਰ ਆ ਵੇਖੋ ਹੱਡੀਆਂ ਹੁੱਡੀਆਂ ਵਾਲਾ ਲੱਭਾ ਤੇ ਉਹ ਗੋਲ ਬੋਟੀਆਂ ਵੀ ਆ ਵੇਖੋ ਵਿੱਚੋਂ ਅਸੀਂ ਲਾਹ ਲੂਹੀ ਲਈਆਂ ਨੇ। ਇਸ ਤਰ੍ਹਾਂ ਛੋਟੀਆਂ ਛੋਟੀਆਂ ਬੋਟੀਆਂ ਕਰੀਆਂ ਤੇ ਵੇਖਿਆ ਜੀ ਫਿਰ ਕਿੰਨਾ ਮਜ਼ੇ ਦਾ ਗੋਸ਼ਤ ਬਣਦਾ ਹੈ। ਤੇ ਹੁਣ ਬਹੁਤ ਦੇਰ ਲਾ ਕੇ ਸਾਰਿਆਂ ਨਾਲ ਗੋਸ਼ਤ ਵਗੈਰਾ ਹਰ ਚੀਜ਼ ਮੰਮਾ ਨੇ ਤਿਆਰ ਕੀਤੀ, ਜਿੰਨੀ ਦੇਰ ਮੈਂ ਤੜਕਾ ਵਗੈਰਾ ਬਣਾਇਆ ਹੈ ਤੇ ਤੜਕਾ ਹੁਣ ਇੱਧਰ ਮੈਂ ਇੱਕ ਵਾਰੀ ਵੇਖ ਲਵਾਂ। ਮਾਸ਼ਾਅੱਲਾ ਜੀ ਬਹੁਤ ਹੀ ਪਿਆਰਾ ਤੜਕਾ ਤਿਆਰ ਹੋ ਗਿਆ ਤੇ ਹੁਣ ਮੈਂ ਵਿੱਚ ਪਾਵਾਂਗੀ ਗੋਸ਼ਤ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਤੇ ਗੋਸ਼ਤ ਨੂੰ ਵੀ ਅੱਛੇ ਤਰੀਕੇ ਨਾਲ ਭੁੰਨ ਲੈਣਾ, ਸਿਰਫ ਭੁੰਨਣਾ ਨਹੀਂ ਬੇਟਾ ਗਾਲਣਾ ਵੀ। ਹਾਂ ਕਿਉਂਕਿ ਭਿੰਡੀ ਤਾਂ ਉਹ ਫਰਾਈ ਕੀਤੀ ਹੁੰਦੀ, ਇਹਨੂੰ ਗਾਲ ਲਾਂਗੇ। ਤੜਕਾ ਭੁੰਨਦਿਆਂ ਭੁੰਨਦਿਆਂ ਤਿੰਨ ਵਾਰੀ ਹੱਥ ਕੜਾਈ ਨਾਲ ਲੱਗ ਗਿਆ, ਅੱਗੇ ਪਤਾ ਨਹੀਂ ਕੀ ਹੋਣਾ। ਚਲ ਠੀਕ 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30 31 32 33 34 35 36 ਆਏ ਵੇਖੋ ਹੁਸੈਨ ਤੇ ਜ਼ੈਨ ਕੀ ਹਰਕਤਾਂ ਕਰ ਰਹੀ ਹੈ, ਅਤੇ ਆ ਐਮਨਾ ਵਾਲੇ ਵੇਖੋ ਐਮਨਾ ਬਾਜੀ ਵਾਲੇ, ਇਹਨਾਂ ਦੀਆਂ ਸਾਰੀਆਂ ਨੇ ਪੁੱਠੀਆਂ ਹਰਕਤਾਂ ਨੇ। ਇਹਨੇ ਸੂਟ ਐਡਾ ਪਿਆਰਾ ਪਾਇਆ ਹੋਇਆ ਤੇ ਜਾਨ ਕੇ ਥੱਲੇ ਲੇਟਦੀ ਪਈ। ਆਪੀ ਤਾਲ ਗੋਸ਼ਤ ਗਾਲਣ ਦੇ ਚੱਕਰਾਂ ਚ ਮੰਮਾ ਮਾਸ਼ਾਅੱਲਾ ਰੋਟੀਆਂ ਪਕਾ ਕੇ ਵਿਹਲੀ ਹੋ ਗਈ ਹੈ।
ਤੇ ਹੁਣ ਮੈਂ ਵਿੱਚ ਪਾਵਾਂਗੀ ਭਿੰਡੀ। ਕੋਈ ਗੱਲ ਨਹੀਂ, ਥੋੜੀ ਦੇਰ ਹੀ ਰਹਿ ਗਈ। ਭਿੰਡੀ ਤਾਂ ਫਰਾਈ ਕੀਤੀ ਹੋਈ, ਬਸ ਹੁਣ ਥੋੜੀ ਦੇਰ ਲੱਗਣੀ। ਬਿਸਮਿਲਲਾਹ ਦਾ ਲੋ ਜੀ, ਇੰਨੀ ਕੋ ਗੱਲ ਸੀ। ਹੁਣ ਇਹਦੇ ਉੱਤੇ ਟਕਰਾ ਦੇ ਕੇ ਨਾ, ਤੇ ਇਹ ਵੀ ਬਸ 2 ਮਿੰਟ, ਬਸ ਇਵੇਂ 2 ਮਿੰਟ ਪਾਵਾਂ, ਫਿਰ 2 ਮਿੰਟਾਂ ਚ ਜਾਨ ਹੋ ਜਾਵੇ ਤੇ ਕੱਲ ਵਾਂਗੂ ਫਿਰ ਬੇਇੱਜ਼ਤੀ ਹੋਵੇ। ਨਹੀਂ, ਇਹਨੇ ਵੀ ਲੰਮੇ 2 ਮਿੰਟ ਲਾਏ ਨੇ, ਬਸ ਤਕਰੀਬਨ 2 ਮਿੰਟ ਰੱਖਣਾ ਤੇ ਫਿਰ ਆਪਣੀ ਹਾਂਡੀ ਵੀ ਤਿਆਰ ਹੈ ਤੇ ਰੋਟੀਆਂ ਮਸ਼ਾਲਾ ਬਣਨੀਆਂ ਨੇ। ਮੇਰਾ ਥੋੜਾ ਇਸ ਤਰ੍ਹਾਂ, ਜਦੋਂ ਭਿੰਡੀ ਬਣਾਉਣਾ ਸ਼ੁਰੂ ਕਰਨੀ, ਮੈਂ ਸਬਜ਼ੀ ਬਣਾਉਣੀ ਸ਼ੁਰੂ ਕਰਨੀ ਆ, ਭਿੰਡੀ ਹੋਵੇ ਖਾਸ ਤੌਰ ਤੇ, ਤੇ ਬਣਾਉਂਦਿਆਂ ਬਣਾਉਂਦੇ ਮੇਰੇ ਮੂੰਹ 'ਚ ਭਿੰਡੀ ਦਾ ਜ਼ੈਕਾ ਲੱਗ ਜਾਂਦਾ, ਕਿਉਂਕਿ ਮੈਨੂੰ ਭਿੰਡੀ ਬਹੁਤ ਪਸੰਦ ਹੈ। ਤੇ ਹੁਣ ਮੈਨੂੰ ਬਸ ਇੰਤਜ਼ਾਰ ਹੈ 2 ਮਿੰਟ ਕਦੋਂ ਲੰਘ ਗਿਆ। ਮੈਂ ਸਭ ਤੋਂ ਪਹਿਲੇ ਖਾਣੀ ਮੰਮਾ ਰੋਟੀ, ਮੈਨੂੰ ਬਹੁਤ ਭੁੱਖ ਲੱਗੀ ਹੈ। ਪਹਿਲੇ ਮੇਰੇ ਪੁੱਤਰਾਂ ਨੇ ਖਾਣੀ ਹੈ। ਭਾਈ, ਮੰਮਾ ਨੂੰ ਪੁੱਤਰਾਂ ਦੀ ਭਾਈ ਟੈਨਸ਼ਨ ਹੁੰਦੀ ਭਾਈ, ਸਾਡੀ ਕਿਹਨੂੰ ਟੈਨਸ਼ਨ, ਅਸੀਂ 24 ਘੰਟੇ ਘਰ ਰਹਿਣਾ ਹੈਗਾ। ਬਿਸਮਿਲਲਾਹਿਰਰਹਿਮਾਨਿਰਰਹੀਮ। ਬੋਟੀ ਡਾਲ ਦੂੰ ਗੋਲ ਸੀ, ਬਿਲਕੁਲ ਛੋਟੀ ਛੋਟੀ ਹੈ ਗੋਲ ਬੋਟੀ। ਚਲੋ ਜੀ, ਹੁਣ ਅਸੀਂ ਰੋਟੀ ਖਾਣ ਲੱਗੇ ਹਾਂ। ਤੇ ਜੀ ਭੈਣ ਤੇ ਭਰਾਓ, ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿਹੋ ਲੱਗਾ ਕਮੈਂਟ ਕਰਕੇ ਲਾਜ਼ਮੀ ਦੱਸਣਾ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਲਾ ਹਾਫਿਜ਼। ਬਿਸਮਿਲਲਾਹਿਰਰਹਿਮਾਨਿਰਰਹੀਮ।